ਅੱਜ ਕੰਟਰੋਲ ਰਾਹੀਂ ਗੁਰਦਾਸਪੁਰ ਤੋਂ ਮੈਸੇਜ ਮਿਲਿਆ ਸੀਗਾ ਕਿ ਇੱਥੇ ਸਾਡੀ ਜਿਹੜੀ ਚੌਂਕੀ ਹੈ ਰੇਲਵੇ ਦੀ ਇੱਥੇ ਸਟੇਸ਼ਨ 'ਤੇ ਉੱਥੇ ਇੱਕ ਜਵਾਨ ਹੋਮਗਾਰਡ ਦਾ ਜਿਹੜਾ ਉਹਨੂੰ ਗੋਲੀ ਲੱਗੀ ਹੈ। ਜੋ ਅਸੀਂ ਅਤੇ ਉਹਨਾਂ ਦੇ ਡੀ ਐੱਸ ਪੀ ਸਾਹਿਬ ਆਪਾਂ ਮੌਕੇ 'ਤੇ ਆਏ ਹਾਂ, ਜੋ ਉਹਨੂੰ ਅਤੇ ਸਿਵਲ ਹੋਸਪਿਟਲ ਪਹੁੰਚਾਇਆ ਸੀਗਾ, ਉਹਨੂੰ ਰੈਫਰ ਅੱਗੇ ਅੰਮ੍ਰਿਤਸਰ ਕੀਤਾ, ਵੱਖੀ ਦੇ ਵਿੱਚ ਉਹਦੀ ਗੋਲੀ ਲੱਗੀ ਹੈ। ਜੋ ਜਿਹੜੇ ਮੌਕੇ ਤੋਂ ਹਾਲਾਤ ਤੋਂ ਲੱਗਦਾ ਵੀ ਪਾਣੀ ਪੀਣ ਵਾਸਤੇ ਗਿਆ ਬਾਹਰ ਨਲਕੇ 'ਤੇ, ਜਾਂ ਤਾਂ ਪਾਣੀ ਜਿਹੜੀ ਉਹ ਰੈਫਰ ਨੂੰ ਜਾਂ ਤਾਂ ਆਪਣੇ ਕੋਡੀ ਨਾਲ ਕਿਤੇ ਇਹਨੇ ਰੱਖਿਆ ਹੋਏਗਾ, ਜਾਂ ਇਹੋ ਜਿਹੇ ਹਾਲਾਤ ਲੱਗਦਾ ਕਿ ਕਿਤੇ ਅਚਾਨਕ ਗੋਲੀ ਚੱਲ ਕੇ ਉਹਦੇ ਲੱਗੀ ਹੈ। ਜਿਵੇਂ ਕਿ ਉਹ ਕਹਿ ਰਿਹਾ ਮੈਂ ਸਾਫ਼ ਸੂਫ਼ ਕਰ ਲੱਗਾ ਜਾਂ ਸਾਫ਼ ਕਰਨੇ ਲੱਗੀ, ਕੋਈ ਉਹੋ ਜਿਹਾ ਹੋਰ ਸਿਮਟਮ ਨੇ, ਹਾਲਾਤ ਫਿਲਹਾਲ ਤਾਂ ਨਹੀਂ ਲੱਗਦੇ, ਅਤੇ ਬਾਕੀ ਜੋ ਵੀ ਉਹਦੇ ਬਿਆਨ ਤੋਂ ਮੁਤਾਬਕ ਤਰੱਕੀ ਕਰ ਰਹੀ। ਇਹ 3 ਨਟ 3 ਦਾ ਮਸਲਾ ਸੀਗਾ, ਅਜੇ ਕੰਡੀਸ਼ਨ ਠੀਕ ਹੈ ਉਹਦੀ, ਉਹਨਾਂ ਨੇ ਅੰਮ੍ਰਿਤਸਰ ਰੈਫਰ ਕੀਤਾ, ਸਾਡੇ ਲੈ ਕੇ ਚਾਰ ਸਾਹਿਬ ਨਾਲ ਗਏ ਆ।